நாளை முடியோ ஓ 26 ஷா சாரி अस्सलाम वालेकुम जी, क्या हाल है सारे का? ठीक ठाक हो? उम्मीद करता कि सारे ठीक ठाक होण गए। वेल के बैक हो गया सारे का ब्रांड न्यू व्लॉग दे अंदर। वाह जी, खैर मुबारक, खैर मुबारक रब सारे नु ईद मुबारक। ठीक है सारे, एंजॉय करो, चेस लवो, फिर उठो। ठीक है, तो वीडियो शुरू कर दो, पहले सारे फटाफट जाओ जाके चैनल सब्सक्राइब करो। तो साड़ी नमाज का टाइम हो गया, नमाज पढ़िए। क्यों मुड़े हो? साड़ी नमाज का टाइम हो गया, अं नमाज पढ़ने हैं। तकरीबन रह गए ने कुछ 4-5 मिनट रह गए ने, तो फटाफट जाना नमाज पढ़िए, तो बाद इंजॉयमेंट होता रहेगा। सारे जपिया पपिया नहीं मिली तेन मगवे मिला चार ईद मुबारक दे भाई साहब ईद मुबारक। हाँ जी ईद मुबारक। ओहो मां बढ़िया ईद मुबारक, ईद बड़ा है तू बीबिया दिन ईद मुबारक जी। ईद मुबारक, ईद मुबारक जी, ईद मुबारक सैनी साहब, ईद मुबारक जी सैनी तो वे ईद मुबारक।
साल मुबारक। इधर केड़ी की शुरू हो गया इधर मिलनी कब्रस्तान जा रहे हैं फिर इतनी लंघ लुंग जानी है ईद मुबारक ईद मुबारक जुदी तो पैर नहीं रखी बदतमीज तेन नहीं पता ईद मुबारक ओहो ईद मुबारक जी समान साहब क्या हाल है क्या हाल जनाब ठीक ठीक ठाक सलाम अलैकुम सारे दोस्तों ने ईद मुबारक साडे नाल बहुत बहुत ओए जी धक्के नाल ही है घर लई आ घर तो लेनी है रही है पांदी कल ही एक रोजा होना चाहिए ही बाकी चलो कोई गल नहीं फ्री रोजे पूरे होने चाहिए ईद तो होनी होनी ही भावे अज हो जाती भावे कल होंगी लेकिन कल होंगी तो होर मजा आता त्री रोजे हो जाते चलो कोई गल नहीं ये साडा हर साल का मामला है। हाँ जी भाई जी हाँ जी मुबारक ईद मुबारक तुहानू जी नाल ईद मुबारक सारे हो जी डेरा भे आ फुल चक भई बैठे ने चले हूँ जरा एक दोस्त वाल ईद मिलन वास्ते ईद मेला ही है भाई जी एक दोस्त नू मिलन जाना ईद मुबारक भाई जी यो यो बरारी वेला है हाँ जी ईद मुबारक ईद मुबारक जी भाई ईद मुबारक ऐ ना जवरी ईद मुबारक भाई ठीक है भाई ठीक ना भाई खा वेलकम हो गए वेलकम हो गए ओहो वालेकुम जी चलो भाई कवो उतर आइए कुड़िया स्कूल कह रहे चलो चलो जनाब आप निकलने बराल भी ईद मिलने नारे ना लेने हो के आने ठीक है बिलाल साहब होर कॉल की थी है तो आके खलोता है मेली ले ईद मुबारक जी ईद मुबारक ठीक ठाक हो सब खैरियत जी क्या हाल है ठीक ठाक ईद मुबारक भाई इधर जा रहा एक दोस्त वाल ठीक ठाक बड़ी मेहरबानी ईद मुबारक ठीक हो वालेकुम सलाम जी खैर मारे ना तुम ईद मुबारक दोस्त हो गया जी फारग ते हुण चले आ पिंड
ਹੁਣ ਬਾਬਰ ਵਾਲ ਖਾਣਾ ਵੇ ਲੰਚ ਯਾਨੀ ਕਿ ਤੇ ਐਂ ਕਾਦੇ ਕੋ ਵਟੀਆਂ ਨਾ ਆਣੀਆਂ ਉਹ ਭਾਈ ਆਪਣੇ ਮੂੰਹ ਦੇ ਹਿਸਾਬ ਨਾਲ ਲਾਈ ਹੈ ਨਾ ਓ ਮਾਈ ਗਾਡ ਵਾਓ ਤੇ ਹੁਣ ਅਸੀਂ ਜਦਾਬ ਪਿੰਡ ਵਾਪਸ ਚਲੇ ਆ ਬਾਬਰ ਦੇ ਘਰ ਲੰਚ ਤੇ ਉੱਥੇ ਜਾ ਕੇ ਹੁੰਦੀ ਮੋੜਾ ਘਰ ਫਿਰ ਪਿੰਡ ਆ ਗਏ ਆ ਰਾਜ ਸਾਹਿਬ ਹੋਈ ਮੇਰੇ ਨਾਲ ਨਾਲ ਨੇ ਡੰਡਾ ਇਹਨੇ ਤਦ ਫੜਿਆ ਕੋਈ ਜੀ ਸਾਨੂੰ ਗੱਲਬਾਤ ਨਾ ਕਰੇ ਰਾਜ ਵਿੱਚ ਨਾ ਇਹਨੂੰ ਬਲਾ ਸਾਹਿਬ ਨਾਲ ਨਾ ਰੱਖੇ ਆ ਠੀਕ ਆ ਜਿਹੜਾ ਗੱਲ ਕਰੇ ਉਹਨੂੰ ਡੰਡਾ ਮਾਰ ਦੇਣਾ ਠੀਕ ਹੈ ਚਲੋ ਜਾ ਰਹੇ ਹਾਂ ਹੁਣ ਇੱਧਰ ਬਾਬਰ ਦੇ ਘਰ ਉਹ ਤੁਰ ਗਏ ਨੇ ਬਾਈਕ 'ਤੇ ਅਸੀਂ ਪੈਦਲ ਜਾ ਰਹੇ ਹਾਂ ਸਵੇਰ ਦੀ ਰੋਟੀ ਲੱਭਣ ਦੀ ਸਵੇਰ ਦੀ ਰੋਟੀ ਦੇ ਚੱਕਰਾਂ 'ਚ ਲੀਲ ਹੋ ਰਹੇ ਆ ਇਹ ਤਾਂ ਜਾਣ ਵਾਲੀ ਆ ਨਾ ਵੇ ਹਾਂ ਤਿਆਰ ਸ਼ਿਆਰ ਰਹੇ ਹੈਂ ਤੁਹਾਨੂੰ ਚੜ੍ਹ ਦਈਏ ਜੋ ਲੱਭਣਾ ਚਾਹ ਰਹੇ ਹੋ ਲੱਭ ਗਿਆ ਰੋਟੀ ਛੋਟੀ ਖਾ ਲਈ ਹੈ ਜੀ ਤੇ ਹੁਣ ਚੱਲੇ ਆ ਹਵੇਲੀ ਹਵੇਲੀ ਜਾ ਕੇ ਬਹਿੰਦੇ ਆ ਠੀਕ ਹੈ ਮੈਂ ਬਾਬਰ ਘਰੋਂ ਫਾਰਗ ਹੋ ਕੇ ਖਾਣਾ ਛਾਣਾ ਖਾ ਕੇ ਤੇ ਜਾ ਕੇ ਫਿਰ ਸੌਂ ਗਿਆ ਹਾਂ ਅਤੇ ਹੁਣ ਹੀ ਉੱਠ ਕੇ ਆਇਆ ਤਕਰੀਬਨ ਟਾਈਮ ਹੋ ਗਿਆ ਮੇਰੇ ਖਿਆਲ ਨਾਲ 6:15 ਦਾ ਠੀਕ ਹੈ ਅਤੇ ਚਲੋ ਕਰਨੇ ਹਾਂ ਦੋਸਤਾਂ ਨੂੰ ਫਿਰ ਇਕੱਠਾ ਸ਼ੁਕਰ ਮੇਲਾ ਕੋਈ ਲਾਉਂਦੇ ਹਾਂ ਕੋਈ ਯਾਰ ਕੋਈ ਈਦ ਸ਼ਹੀਦ ਹੈ ਕੋਈ ਚੰਗਾ ਕੋਈ ਸੌਂਕ ਈਦ ਗੁਜ਼ਾਰਨੀ ਹੈ ਅਤੇ ਦੋਸਤਾਂ ਨੂੰ ਮਾਰਨੇ ਆ ਫੋਨ ਬਾਬਰ ਨੂੰ ਕੀਤੀ ਉਹਨੇ ਤਾਂ ਨਹੀਂ ਕਾਲ ਅਟੈਂਡ ਕੀਤੀ ਮੇਰਾ ਖਿਆਲ ਹੈ ਕਿ ਉਹ ਜਿਹੜਾ ਨਾ ਸੁੱਤਾ ਹੈ ਹੀ ਹੈ ਮੈਨੂੰ ਆਪ ਹੀ ਬੜੀ ਨੀਂਦ ਆਈ ਸੀ ਲੇਕਿਨ ਮੈਂ ਹੈ ਉੱਠੀਏ ਚਲੀਏ ਈਦ ਮੁੱਕ ਚੱਲੀਏ ਸਾਰੀ ਸੌਂ ਸੌਂ ਕੇ ਲੰਘ ਜਾਣੀਏ ਚਲੋ ਕਰਨੇ ਆ ਇਹਨਾਂ ਨੂੰ ਇਕੱਠਿਆਂ ਫਿਰ ਤਾਂ ਆਉਣਾ ਜਾਣਾ ਜਿਹੜਾ ਬਹਾਨਾ ਸ਼ੋਰ ਮੇਰਾ ਕੋਲ ਲੱਗਦਾ ਦੋਸਤਾਂ ਨੂੰ ਇਕੱਠਿਆਂ ਕਰ ਲਿਆ ਅਤੇ ਬਾਬਰ ਸਾਹਿਬ ਵੀ ਆ ਗਏ ਨੇ ਅਤੇ ਬਲਾਲ ਦੀ ਬੈਠਕ ਦੇ ਵਿੱਚ ਹੀ ਆ ਤੁਹਾਨੂੰ ਬਾਹਰ ਲੱਗ ਗਿਆ ਹੋਣਾ ਨਹੀਂ ਬਾਹਰ ਲੱਗ ਗਿਆ ਅਤੇ ਆ ਗਿਆ ਉਹ ਠੀਕ ਹੈ ਜੇ ਉਹਦੀ ਬਾਦ ਨੂੰ ਵੀ ਫੋਨ ਕੀਤਾ ਉਹ ਵੀ ਉਹ ਸਾਹਮਣਾ ਉਹਦਾ ਘਰ ਉਹ ਵੀ ਨਿਕਲ ਪਿਆ ਅਤੇ ਆ ਰਿਹਾ ਵਾਪਸ ਹੋ ਗਏ ਵਾਪਸ ਨਹੀਂ ਮੁੜ ਕੇ ਸਾਡੇ ਕੋਲ ਆ ਰਿਹਾ ਅਤੇ ਹਮਜ਼ਾ ਖਾਨ ਵੀ ਮਾਰ ਰਹੇ ਹਾਂ ਡਾਕਟਰ ਸਾਹਿਬ ਹੁਣ ਫੋਨ ਕਰਨੇ ਆ ਅਤੇ ਉਹਨਾਂ ਨੂੰ ਵੀ ਬੁਲਾ ਲਈ ਨੇ ਇੱਥੇ ਮੈਂ ਝੜ ਛੋੜ ਮੇਰਾ ਲਾਉਂਦੇ ਹਾਂ ਅੱਜ ਥੱਕੇ ਟੁੱਟੇ ਹਾਂ ਅਤੇ ਫਿਰ ਜਾ ਕੇ ਸਕੂਨ ਨਾਲ ਲੇਟਾਂਗੇ ਦੋਸਤ ਆ ਗਏ ਨੇ ਜੀ ਸਾਰੇ ਵਜ਼ੀਰਾਬਾਦ ਚੋਰੀ ਆ ਚੋਰੀ ਨਾਲ ਸ਼ਨਵਾਰੀ ਖਵਾ ਕੇ ਲਈ ਨੀਂਦਰ ਆਈ ਨੀਂਦਰ ਡਾਣੀ ਆ ਸਵੇਰੇ ਪੈਕੇਜ ਲਵਾਇਆ ਟੱਬਰ ਹੋਰ ਕਿਤੇ ਲਵਾ ਰਿਹਾ ਤੂੰ ਜਾਗੋ ਮਿੱਟੀ ਹੋਏ ਨਾ ਇਨਸਾਨ ਨੀਂਦਰ ਨਹੀਂ ਪਤਾ ਲੱਗਦਾ ਮੈਂ ਪੈਕੇਜ ਲਵਾਇਆ ਤੇ ਮੈਂ ਬੈਗ ਵੀ ਦੁਕਾਨ ਤੇ ਛੱਡ ਗਿਆ ਬਾਅਦ ਚ ਮੈਂ ਢੇਲੀ ਗਿਆ ਭੈਣ ਤੇ ਉਹ ਪੈਕੇਜ ਦੇ ਚੱਕਰ ਚ ਹੋਵੇ ਮੈਂ ਗਿਆ ਵਾਪਸ ਮੈਂ ਜਾ ਕੇ ਫਿਰ ਬੜਾ ਵੱਡਾ ਸ਼ਰਾਈ ਦੱਸੇ ਝੂਠ ਨੀ ਮਾਰਦਾ ਸਾਰਾ ਇੱਕ ਵਜੇ ਸਵਾ ਦੋ ਅਸੀਂ ਜਦੋਂ ਆਏ ਆ ਉਸ ਤੋਂ ਬਾਅਦ ਇਹਨਾਂ ਦੇ ਦੁਕਾਨ ਸਾਰੇ ਸਾਰ ਤੋਂ ਬਾਅਦ ਇਹ ਫਿਰ ਸਰਗੀ ਦਾ ਘਰ ਵੀ ਜਾਂਦੇ ਰਹੇ ਤੈਨੂੰ ਚੱਲਦਾ ਪਿਆ ਜਿਹੜਾ ਟੁੱਟ ਜਾਏ
ਆ ਵਿਆਹ ਇਹ ਬੰਦਿਆਂ ਦਾ ਹਾਲ ਹੈ ਆਪੀ ਕਪੜੇ ਇਸਤਰੀ ਕਰਦੇ ਤੇ ਅਸੀਂ ਤੇ ਫਿਰ ਉਹ ਅਸਲ ਚ ਉਹ ਜਿਹੜੀ ਕੋਈ ਕਪੜੇ ਇਸਤਰੀ ਕਰਦਾ ਕੋਈ ਲੱਗਦਾ ਪਾਉਂਦਾ ਆਪੀਆਂ ਇਹ ਜ਼ਮੀਨ ਹੈ ਜੀ ਨਾ ਇਹ ਠੀਕ ਆ यार मेन गल नहीं दसी जिथे कराया ना गलत पैकेज तू हूं फिर दोबारा कर जा बाजी मैं ईद कर लिए मैं पूछना की मिल गई चलो चेरा जी जनाब कम लगे अच्छा मैं एक बार ना लगे हाँ फैक्ट्री टैल स्कूल उन्हें ना जनाब शूज उन्हें लगाने करने बाहर लैन गए इतने आ गए बेच आने दो तीन सौ अपना नशा पूरा करना उन्हें लगाए तो आ गया बहर लै गया तो इन्हें वाह वाह के दूर लगाया तकरीबन दो तीन किले दूर मैं ना छुट्टी टाइम पाया मोटरसाइकिल मैं चल मैं साथ कितने भी लगाए अंदर इतने ही नहीं वाह वाह दो तीन किले अगर जा के ना तो प्रोग्राम बन गया बन गया धक्के का बनाया निकलन लगा बलाल भी मोटरसाइकिल कढ़न लगा अज मोटरसाइकिल नहीं जाना अभी गड्डी नहीं है सारे निकले ने जनाब मुंडे तुर गए बाद भी शेरा भी बलाज में निकल है दुकान जनाब दादी साढ़े पिंड सड़ गई एक अग लग गई सानू पता लगे होनी इतने आके निकले तो बारह शुरू हो गई है मुबारक जी ठीक बाबा डे क्या हाल है ईद मुबारक ठीक ठाक राम चले हाँ डसके बारिश आ गई रिटर्न जाना यार क्यों तेजाब थोड़ी पैन बारिश रह दे
चस लवो उन्हें आखिया बरारी भाई है वेलकम है डस्के दे वेच मेरे ना रवोगे तो यशी मारोगे मौसम इना को खराब हो गया के धूल नहीं है अब आप बार ग्लो ग्लो के बेच दिए मिलो बार चलिए हैं हैं
ਕੋਈ ਡੈਡੀ ਤੇ ਪਹੁੰਚ ਗਿਆ ਜੀ ਤੇ ਗੋੜਾ ਜੀ ਭਾਏ ਨਾ ਬਾਬਾ ਸਾਹਿਬ ਹੋਈ ਉੱਥੇ ਫਿੱਟ ਹੋਏ ਨੇ ਉਹਨਾਂ ਨੂੰ ਉਦੇ ਰਹਿਣ ਦਿਓ ਰਾਸ਼ੀ ਰਾਜੇ ਬੁਰਾ ਹਾਲ ਭਰੇ ਆ ਤੇ ਅਸੀਂ ਵੀ ਚਾਹ ਪੀਂਦੇ ਹਾਂ ਜਾਂਦੇ ਆ ਫਿਰ ਹੈ ਵਾਪਸ ਵਾਪਸ ਜਾ ਕੇ ਮੇਰਾ ਕੀ ਤੋਰ ਲਿਆ ਭਾਈ ਉਹਨਾਂ ਵਾਧਾ ਕੀਤਾ ਸੀ ਪੂਰੇ 10 ਵਜੇ ਵਾਪਸ ਆਏ ਆ ਕਿਉਂ ਜੀ ਸਾਹਿਬ ਟਾਈਮ ਵੇਖ ਲਓ 10:08 ਹੋਏ ਅੱਠਾਂ ਮਿੰਟਾਂ ਦੀ ਮਾਫ਼ੀ ਚਾਹੁੰਦੇ ਹਾਂ ਅਸੀਂ ਜਨਾਬ ਹੁਣ ਸੌਣ ਲਓ ਰੱਜ ਗਏ ਠੀਕ ਹੈ ਚਲੋ ਠੀਕ ਹੈ ਠੀਕ ਹੈ ਹਪੜੋ ਹਪੜੋ ਓਕੇ ਜਾਓ ਤੁਸੀਂ ਗੱਡੀਆਂ 'ਤੇ ਜਾਣਾ ਜਾਓ ਆ ਕੇ ਪੈਦਲ ਠੀਕ ਹੈ ਖਾਂ ਜੀ ਕੱਲ੍ਹ ਇਨਸ਼ਾ ਅੱਲਾ ਮੁਲਾਕਾਤ ਹੁੰਦੀ ਓਕੇ ਭਰਾ ਸਾਹਿਬ ਮੈਂ ਉੱਧਰ ਲਾ ਚਲੋ ਭਾਈ ਓਕੇ ਖਾਂ ਰਾਤ ਨੂੰ ਜਾਣਾ ਆ ਗਏ ਹਾਂ ਵਾਪਸ ਤੁਹਾਨੂੰ ਪਤਾ ਮੌਸਮ ਬੜਾ ਖਰਾਬ ਹੋ ਗਿਆ ਸੀ ਤੇ ਪੂਰੇ ਡਸਕੇ ਦੀ ਧੂੜ ਹਾਂ ਖਾਧੀ ਉੱਤੇ ਫਿਰ ਆ ਕੇ ਤੇ ਨਹਾ ਧੋ ਕੇ ਤੇ ਸੌਂ ਗਏ ਤੇ ਮੈਂ ਚਲੋ ਹੁਣ ਬਲਾਗ ਸੁਬਹ ਹੀ ਐਂਡ ਕਰਾਂਗੇ ਅਤੇ ਵੀਡੀਓ ਅੱਛੀ ਲੱਗੀ ਹੋਈ ਵੀਡੀਓ ਨੂੰ ਲਾਈਕ ਕਰੋ ਸ਼ੇਅਰ ਕਰੋ ਅਤੇ ਜਿਹਨਾਂ ਅਜੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਹੈ ਉਹ ਚੈਨਲ ਸਬਸਕ੍ਰਾਈਬ ਕਰ ਲਓ ਯਾਰ ਕਿੰਨੀ ਦਿਆ ਕਰ ਲਓ ਇਨਸ਼ਾਅੱਲਾ ਮੁਲਾਕਾਤ ਹੁੰਦੀ ਅਗਲੀ ਵੀਡੀਓ ਵਿੱਚ ਓਕੇ ਅੱਲਾ ਹਾਫਿਜ਼ ਜੀ।